एपिसोड शूट कर रहे हैं, ये कोई इंटरव्यू नहीं हैगी कि मैं इन्हां नूं पुछां किहड़ी स्ट्रगल कीती, की कीता। वो सारयां नूं जग जाहिर हो चुका, सारयां नूं पता है कि लखविंदर ने की किद्दां किद्दां स्ट्रगल कीती, कित्थों शुरू होया। पर जिहड़ी साडी शुरुआत होई जिंदगी दे विच, उह 2003 तों, क्योंकि 2003 दा जिहड़ा विसाखी टूर होया जी कनेडा दे विच म्यूजिक दे वल्लों, उहदे विच लखविंदर मेरा भरा पहली वारी कनेडा, मैं भी पहली वारी कनेडा, नछत्र गिल भाजी उह भी पहली वारी कनेडा, और पापा जी मेरे ख्याल उस तो पहले जा चुके थे। वो काफी बारी जा चुके, वो काफी बारी जा चुके थे कनाडा। अच्छा, हैरानगी मेनू ये हो रही है भी असी तू ਤੁਸੀਂ ਤੇ ਕਦੋਂ ਆ ਗਏ ਮੈਨੂੰ ਸਮਝ ਨਹੀਂ ਆਇਆ। ਹਾਏ ਰੱਬਾ, ਕੀ ਬਾਤ ਹੈ। ਮੈਂ ਇਹ ਲਖਵਿੰਦਰ ਤੁਹਾਡਾ ਆ, ਤੁਮ ਵਾਲਾ ਕੰਮ ਹੀ ਕੀਤਾ, ਇਹ ਮੇਰਾ ਲੱਖਾ ਆ, ਇਸ ਤੋਂ ਤੁਹਾਡਾ ਸਾਰਿਆਂ ਦਾ ਲਖਵਿੰਦਰ ਵਡਾਲੀ ਤੇ ਮੇਰਾ ਲੱਖਾ ਭਰਾ ਦਿੱਤਾ। ਇਸ ਤੋਂ ਪਹਿਲਾਂ ਵੀ ਅਸੀਂ ਤੂੰ ਤੋਂ ਮੈਂ ਹੋਈਏ। ਇਹ ਸਾਡਾ ਜਿਹੜਾ ਖੁੱਲ ਦਿਲੀ ਤੁਹਾਨੂੰ ਸਾਰਿਆਂ ਨੂੰ ਲੱਗ ਰਹੀ ਹੈ, ਉਹਦਾ ਕਾਰਨ ਸਿਰਫ ਇਹ ਹੈ ਵੀ ਸਾਡੀ ਯਾਰੀ ਬਹੁਤ ਪੁਰਾਣੀ ਹੈ। ਸਾਡੀ ਯਾਰੀ ਤਕਰੀਬਨ ਮੇਰੇ ਖਿਆਲ ਚ ਕੋਈ 18-19 ਸਾਲ ਪੁਰਾਣੀ ਯੂਨੀਵਰਸਿਟੀ। ਮੈਨੂੰ ਪਤਾ ਲਖਵਿੰਦਰ ਨੇ ਨੀਲਾ ਬਲੇਜ਼ਰ ਪਾਇਆ ਹੋਣਾ, ਨਾਲ ਇੱਦਾਂ ਜੀਨ ਉਦੋਂ ਹੁੰਦੇ ਇੱਕ ਸਾਲ ਨਹੀਂ ਨਹੀਂ ਪਰ ਇਹਨੂੰ ਸ਼ੌਂਕ ਬੜਾ ਸੀ ਕਟਰਾਈ ਦੀਆਂ ਜੀਨਾਂ ਬਹੁਤ ਪਾਉਂਦਾ ਰਿਹਾ ਹਨਾ। ਔਰ ਮੈਂ ਇਹਨੂੰ ਕਹਿਣਾ ਕੈਨੇਡਾ ਦੇ ਟੂਰ ਚ, ਮੈਂ ਕਿਹਾ ਲਖਵਿੰਦਰ ਤੂੰ ਬੈਲਟ ਕਿਉਂ ਨਹੀਂ ਲਾਉਂਦਾ? ਨਹੀਂ ਹੁਣ ਮੈਂ ਲਾਉਣ ਲੱਗ ਪਿਆ, ਹੁਣ ਬੈਲਟ ਲਾਉਂਦਾ। ਪਰ ਮੈਂ ਇਹਦੀ ਰੀਸ ਨਾਲ ਮੈਂ ਵੀ ਵਿੱਚੋਂ ਬੈਲਟ ਨਹੀਂ ਲਾਈ ਇੱਕ ਵਾਰੀ, ਮੈਂ ਕਿਹਾ ਨਹੀਂ ਵਧੀਆ ਲੱਗਦੀ ਆ, ਜਿਹੜੇ ਪੈਂਟ ਦੇ ਕੋਕੇ ਹੁੰਦੇ ਨਾ ਕੋਕੇ, ਆਹ ਵਾਲੇ ਜਦੋਂ ਇਹ ਦਿਸਦੇ ਆ ਨਾ ਜੀਨ, ਬਾਕੀ ਵੀ ਸੋਹਣੀ ਲੱਗਦੀ ਆ। ਇੱਕ ਟ੍ਰੈਂਡ ਜਿਹਾ ਚੱਲ ਗਿਆ, ਜਾਂ ਕਹਿ ਲਓ ਵੀ ਅਸੀਂ ਉਸ ਟਾਈਮ ਤੇ ਇੱਥੇ ਚਲਾਤਾ। ਹਾਂ, ਤੇ ਉਹ ਵੀ ਸਮੇਂ ਦੇ ਨਾਲ ਹਰ ਚੀਜ਼ ਜਿਹੜੀ ਆ ਚੰਗੀ ਲੱਗਦੀ ਆ। ਤੇ ਜੀ ਉਹ ਸਮਾਂ ਕਿੰਨਾ ਮਜ਼ੇਦਾਰ ਸੀਗਾ। ਅੱਜ ਮੈਂ ਜਦੋਂ ਸੋਚਦਾ ਹਾਂ ਵੀ ਜਦੋਂ ਅਸੀਂ ਪਹਿਲੀ ਦਫ਼ਾ ਕੈਨੇਡਾ ਗਏ, ਇੰਨੀ ਐਕਸਾਈਟਮੈਂਟ ਸਾਨੂੰ ਭਾਜੀ, ਜਦੋਂ ਅਸੀਂ ਉੱਥੋਂ ਏਅਰਪੋਰਟ ਤੋਂ ਉੱਤਰ ਕੇ ਜਦੋਂ ਅਸੀਂ ਜਾ ਰਹੇ ਹਾਂ ਸਰੀ ਨੂੰ, ਤੇ ਉੱਤਰਦੇ ਹਾਂ ਜਦੋਂ ਵੈਨ ਜਿਹੜੀ ਸਾਨੂੰ ਲੈਣ ਆਈ ਨਾ ਜੀ, ਤੇ ਅਸੀਂ ਤਾਂ ਹੁਣ ਮੂੰਗਫਲੀ ਦਾ ਕੋਈ ਹਨਾ ਇੰਨੀ ਮੂੰਗਫਲੀ ਕਰਨੇ ਆ ਇੱਥੇ, ਇਸ ਤੋਂ ਵੱਧ ਕਿੱਡੀ ਘੋਟੇ ਉਹ ਆਲਰੇਡੀ ਵੱਡੀ ਮੂੰਗਫਲੀ, ਮੈਂ ਕਿਹਾ ਇੱਥੇ ਮੂੰਗਫਲੀ ਵੀ ਮਿਲਦੀ ਨਾਲੇ ਵੇਖ, ਮੈਂ ਮੂੰਗਫਲੀ ਕਿੱਡੀ ਵੱਡੀ ਹੈ। ਬੜਾ ਮਜ਼ਾ ਆਇਆ। ਅੱਛਾ, ਲੰਮਾ ਸਾਹ ਭਰਿਆ, ਕਿਉਂਕਿ ਉਸ ਤੋਂ ਪਹਿਲਾਂ ਮੈਂ ਫਿਲਮ ਦੇਖੀ ਸੀ ਜੀ ਆਇਆਂ ਨੂੰ, ਇੱਕ ਸਾਲ ਪਹਿਲੇ ਆਈ ਸੀ 2002 ਚ, ਤੇ ਉਹ ਜਦੋਂ ਭਜਨ ਮਾਨ ਉਤਰਦਾ ਨਾ ਲੰਮਾ ਸਾਹ ਭਰਦਾ, ਉਹ ਮੈਂ ਭਰਿਆ ਫਿਰ ਜਾ ਕੇ ਉੱਥੇ ਜੀ, ਅਗਲੇ ਸਾਲ ਮੈਂ ਪਹੁੰਚ ਗਿਆ ਸਾਰੇ ਨਾਲ। ਉਹ ਜਿਹੜਾ ਆਪਣਾ ਸਰੀ ਵਾਲਾ ਜਿਹੜਾ ਪੋਲ ਆ, ਜਿੱਥੇ ਸ਼ਾਹਰੁਖ ਖਾਨ ਨੂੰ ਦੱਸਿਆ ਸੀ ਵੀ ਇੱਥੇ ਉਹ ਸ਼ਾਹਰੁਖ ਖਾਨ ਨੇ ਉਹ ਇਹ ਦਿਲ ਦੀ ਗੱਲ, ਉੱਥੇ ਤੂੰ ਦੱਸਿਆ ਜਦੋਂ ਅਸੀਂ ਉਤਰਨ ਲੱਗੇ, ਜਦੋਂ ਉਤਰਨ ਮੈਂ ਕਿਹਾ ਵੀ ਲਿਖਣਾ ਰਾਹ ਹੋ ਗਈ, ਉੱਥੇ ਵੀ ਸਰੀ ਨੂੰ ਜਦੋਂ ਮੋੜਨ ਲੱਗੇ, ਹਾਂ ਪਰਦੇਸ਼ ਮੂਵੀ ਦੇ ਵਿੱਚ ਮੈਨੂੰ, ਮਤਲਬ ਸਾਨੂੰ ਇੰਨੀ ਕਿ ਮਤਲਬ ਜਦੋਂ ਜ਼ਿੰਦਗੀ 'ਚ ਪਹਿਲੀ ਵਾਰੀ ਕੋਈ ਚੀਜ਼ ਆਪਾਂ ਦੇਖਦੇ ਹਾਂ ਵਾਕਈ ਬਹੁਤ ਹੈਰਾਨ ਹੁੰਦੇ ਹਾਂ, ਬਿਲਕੁਲ, ਤੇ ਉਹ ਚੀਜ਼ ਬਾਅਦ 'ਚ ਕਦੀ ਨਹੀਂ ਬਣੀ ਲਖਵਿੰਦਰ। ਉਸ ਤੋਂ ਬਾਅਦ 'ਚ ਹੁਣ ਅੱਜ ਕੱਲ੍ਹ ਕੈਨੇਡਾ PR ਵੀ ਨੇ, ਤੇ ਉਸ ਤੋਂ ਬਾਅਦ 'ਚ ਮੈਨੂੰ ਲੱਗਦਾ ਕਿ ਘੱਟੋ ਘੱਟ 20-25-50 ਵਾਰੀ ਕੈਨੇਡਾ ਜਾ ਆਏ, ਸ਼ੂਟਿੰਗ ਵੀ ਕੀਤੀ। ਪਰ ਜਿਹੜਾ ਟੂਰ ਇਦਾਂ ਦਾ ਤਾਂ ਮੇਰਾ ਪਹਿਲਾ ਲੱਗਾ, ਮੇਰੇ ਖਿਆਲ 'ਚ ਉਹ ਦੁਬਾਰਾ ਮਜ਼ੇ ਨਹੀਂ ਆਉਣ ਡਿਆ। ਉਹ ਬਹੁਤ ਮਜ਼ੇਦਾਰ ਟਾਈਮ ਸੀ, ਕਿਉਂਕਿ ਉਹਦੇ 'ਚ ਸਟਰਗਲ ਵੀ ਸੀ, ਉਹਦੇ 'ਚ ਪਹਿਲੀ ਵਾਰ ਜਾਣ ਦੀ ਐਕਸਾਈਟਮੈਂਟ ਵੀ ਸੀਗੀ, ਸਾਰੇ ਫਿਰ ਆਰਟਿਸਟ ਨਾਲ ਸੀਗੇ, ਉਹ ਇੱਕ ਮਾਹੌਲ ਹੀ ਹੋਰ ਸੀ। ਉਹ ਯਾਦ ਕਰਨ ਜਦੋਂ ਆਪਾਂ ਐਡਮਿੰਟਨ ਫਸ ਗਏ ਸੀਗੇ, ਬਰਫ਼ ਦੇ ਵਿੱਚ ਅਸੀਂ ਐਡਮਿੰਟਨ ਜਾ ਰਹੇ ਸੀਗੇ, ਲੋਈ ਬਾਬੇ ਉੱਥੇ ਉਹ ਕਿਤੇ ਸ਼ੁਗਲ ਇਹਨਾਂ ਨੇ ਲਾਇਆ, ਮੈਂ ਕਹਿੰਦਾ ਵੀ ਸਾਰੇ ਗੋਰੀਆਂ ਗੋਰੇ, ਕਿਉਂਕਿ ਤੇਜੀ ਦੇ ਕੋਲ ਡਫਲੀ ਹੁੰਦੀ, ਉਹ ਡਫਲੀ ਜਦੋਂ ਇਹਨੇ ਵਜਾ ਕੇ ਗਾਉਣਾ ਸ਼ੁਰੂ ਕੀਤਾ, ਤੇ ਉਹ ਸਕੂਲ ਸੀਗਾ, ਸਕੂਲ ਦਾ ਨਾ ਹੋਸਟਲ, ਥੈਂਕ ਯੂ, ਤੇ ਉਹ ਸਕੂਲ ਦਾ ਹੋਸਟਲ ਸੀ, ਮੈਂ ਕਹਿੰਦਾ ਜੀ ਹੋਸਟਲ ਤੇ ਖਾਲੀ ਹੋ ਹੀ ਗਿਆ ਸੀ, ਬਟ ਉੱਥੋਂ ਦੇ ਜਿਹੜੇ ਟੀਚਰ ਸੀਗੇ ਉਹ ਸਾਰੇ ਆ ਕੇ ਇੱਦਾਂ ਉਹਨਾਂ ਨੇ ਇੱਕ ਬਣਾ ਲਿਆ ਗੋਲ ਜਾਂ ਚੱਕਰ ਬਣਾ ਲਿਆ, ਵਿੱਚ ਅਸੀਂ ਬਹਿ ਗਏ ਇਹਨਾਂ ਦੇ ਚਾਚਾ ਜੀ ਪੈਰੇਲਾਲ ਜੀ ਉਸਤਾਦ ਜੀ ਹੋਣੀ, ਉਹ ਜਦੋਂ ਬੈਠ ਗਏ ਅਸੀਂ ਸਾਰੇ ਨਾਲ, ਅਸੀਂ ਉੱਥੇ ਗਾਇਆ ਨੀ, ਗਾ ਪਾਪਾ ਜੀ ਰਹੇ ਸੀ, ਅਸੀਂ ਨਾਲ ਤਾੜੀਆਂ ਨਾਲ ਵਜਾ ਰਹੇ ਹਾਂ, ਉੱਥੇ ਪੂਰਾ ਸਟੇਡੀਅਮ ਟਾਈਪ ਸੀਗਾ। ਉਹ ਉਸ ਤੋਂ ਬਾਅਦ ਜਿਹੜਾ ਤੁਸੀਂ ਆਪਣਾ ਆਪਣਾ ਰੰਗ ਜਿਹੜਾ ਬੱਝਾ ਨਾ, ਉਹ ਸਮਾਂ ਵੀ ਬਹੁਤ ਹੀ ਮਜ਼ੇਦਾਰ, ਅਸੀਂ 2.5 ਦਿਨ ਰਹੇ ਹਾਂ ਜੀ, ਆਪਣੇ ਸਟਰਗਲ ਦਾ ਟਾਈਮ ਕੱਢ ਕੇ ਉਸ ਤੋਂ ਬਾਅਦ ਗਾਣੇ ਗੁਣੇ ਹਿੱਟ ਹੁੱਟ ਕਰਨ ਤੋਂ ਬਾਅਦ ਜਦੋਂ ਮੈਂ ਗਿਆ ਨਾ, ਉਹ ਸਵਾਦ ਨੀ ਆਇਆ, ਕਿਉਂਕਿ ਅਸੀਂ ਰਸਤੇ ਵਿੱਚ ਨਾ ਜੀ ਦੇਖੋ ਕਾਫੀ 10-12 ਘੰਟੇ ਦਾ ਸਫ਼ਰ ਆ, ਅਸੀਂ ਅੱਧ ਚ ਫਸ ਗਏ, ਬਰਫ਼ ਪੈਣ ਲੱਗ ਗਈ, ਇੱਕ ਸਕੂਲ ਦੇ ਵਿੱਚ ਸਾਨੂੰ ਸ਼ਿਫਟ ਕੀਤਾ ਪੁਲਿਸ ਨੇ, ਉਹ ਕਹਿੰਦੇ ਹੁਣ ਤੁਸੀਂ ਇੱਥੇ ਰਹੋ। ਪਰ ਕਮਾਲ ਦੀ ਉੱਥੋਂ ਦੀ ਪੁਲਿਸ ਹੈ, ਉੱਥੋਂ ਦੇ ਜਿਹੜੇ ਲੋਕ ਨੇ ਕਿੰਨੀ ਹੈਲਪ ਕਰਦੇ ਆ, 3-4 ਦਿਨ ਰਹੇ, ਉਸ ਤੋਂ ਬਾਅਦ ਵਿੱਚ ਅਸੀਂ ਲਗਾਤਾਰ ਰਹੇ ਆ ਜੀ, ਸਾਡੇ ਸੁਰਿੰਦਰ ਭਾਜੀ ਉਹਨਾਂ ਦੇ ਘਰੇ ਰਹੇ ਆ, ਮੈਂ ਤੇ ਲਖਵਿੰਦਰ 3 ਮਹੀਨੇ ਇਕੱਠੇ ਇੱਕੋ ਸਾਡਾ ਰੂਹ। ਲਖਵਿੰਦਰ ਯਾਦ ਆ ਜਦੋਂ ਮੈਂ ਰਾਤੀ ਚਾਹ ਬਣਾਉਣ ਲੱਗਿਆ ਸੀ, ਸੁਰਿੰਦਰ ਭਾਜੀ ਦੇ ਘਰੇ ਚਾਹ ਬਣਾ ਰਹੇ ਆ,
ਤੇ ਉਹ ਜਿਹੜੀ ਉੱਥੇ ਚੁੱਲ੍ਹੇ ਦਾ ਨਾ ਚੁੱਲ੍ਹੇ ਉਹਦੇ ਉੱਪਰ ਅਲਮੀਨੀਅਮ ਦੀ ਲੱਗੀ ਹੁੰਦੀ ਸਲਾਈਡ ਜੀ ਤੇ ਰੱਖੀ ਦੀ ਰੱਖੀ ਦਾ ਚਾਹ ਬਣਾਉਣ ਵਾਲਾ ਬਰਤਨ ਉਹ ਮੈਂ ਥੱਲੇ ਰੱਖ ਕੇ ਤੇ ਚਾਹ ਡੁੱਲ ਗਈ ਨਾ ਤੇ ਉਬਲ ਗਈ ਮੈਂ ਥੱਲੇ ਰੱਖ ਕੇ ਅੱਗ ਲੱਗ ਗਈ ਉਹਨੂੰ ਮੈਂ ਥੱਲੇ ਰੱਖਤਾ ਉਹਨੂੰ ਥੱਲੇ ਰੱਖ ਕੇ ਆਪ ਹੀ ਪੈਰ ਰੱਖਤਾ ਉੱਤੇ ਮਾੜਾ ਜਿਹਾ ਉਹ ਟੁੱਟ ਗਿਆ ਉਹਨਾਂ ਨੇ $10,000 ਦਾ ਲਿਆਂਦਾ ਸੀ ਉਸ ਟਾਈਮ ਦਾ ਸਾਨੂੰ ਰਾਤ ਦੀ ਚਾਹ $10,000 ਚ ਪਈ ਉਹਨਾਂ ਨੇ ਸਵੇਰੇ ਫੋਨ ਕੀਤਾ ਉਹ ਕਹਿੰਦੇ ਤਾਂ ਹੁਣ ਮਹੀਨਾ ਲੱਗਣਾ ਨੂੰ ਲਿਆਉਣ ਨੂੰ ਆਰਡਰ ਨੂੰ ਪਤਾ ਨਹੀਂ ਕਿਹੜੀ ਕੰਡੀਸ਼ਨ ਹੋਇਆ ਸੀ ਸਪੈਸ਼ਲ ਸੀਗਾ ਨਾ ਹਾਂਜੀ ਹਾਂਜੀ ਸ਼ੀਸ਼ੇ ਦਾ ਸੀ ਉਹਦੇ ਚ ਹੋਰ ਬੜਾ ਉਦੋਂ ਹਾਲੇ ਨਵੇਂ ਅੱਛਾ ਕਾਜੂ ਬਦਾਮ ਵੀ ਉੱਥੇ ਜਾ ਕੇ ਬੜੇ ਸਵਾਦ ਲੱਗੇ ਉਹਨਾਂ ਦੇ ਰਾਤ ਨੂੰ ਅਸੀਂ ਚੱਕ ਚੱਕ ਖਾਈ ਜਾਂਦੇ ਮੋਠਾ ਭਰ ਲੈਣੀ ਹੈ ਨਾ ਬੜਾ ਨਜ਼ਾਰਾ ਸੀ ਉਹ ਮਜ਼ੇਦਾਰ ਟਾਈਮ ਸੀ ਟੌਪ ਦਾ ਇੱਕ ਵਾਰੀ ਯਾਦ ਆ ਬਸ ਸਰੀ ਜਾ ਰਹੇ ਸੀਗੇ ਚੱਲ ਰਿਹਾ ਨਾ ਕਪਿਲ ਦੇ ਸ਼ੋ ਦੇ ਵਿਚ ਲੈ ਮੁੰਡਿਓ ਚਾਹ ਵੀ ਦੁਬਾਰਾ ਤੂੰ ਇੱਕੋ ਦਮ ਨਾਲ